ਅੱਜ ਦੀ ਸਲਾਈਡ ਮਿਤੀ 29 ਸਤੰਬਰ 2021 ਦਿਨ ਬੁੱਧਵਾਰ। ਅੱਜ ਦਾ ਵਿਚਾਰ, ਹਮੇਸ਼ਾ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਗਿਆਨ ਵਿਗਿਆਨ। ਪੰਜਾਬ ਦੇ ਵਿਧਾਨ ਸਭਾ ਹਲਕੇ ਕਿੰਨੇ ਹਨ? ਪੰਜਾਬ ਦੇ ਵਿਧਾਨ ਸਭਾ ਹਲਕੇ 117 ਹਨ। ਭਾਰਤੀ ਕਰੰਸੀ 'ਤੇ ਕਿਹੜੇ ਬੈਂਕ ਦਾ ਨਾਂ ਲਿਖਿਆ ਹੁੰਦਾ ਹੈ? ਭਾਰਤੀ ਕਰੰਸੀ 'ਤੇ ਭਾਰਤੀ ਰਿਜ਼ਰਵ ਬੈਂਕ ਦਾ ਨਾਮ ਲਿਖਿਆ ਹੁੰਦਾ ਹੈ। ਕਿਸ ਭਾਸ਼ਾ ਵਿੱਚ ਇਸ਼ਾਰਿਆਂ ਨਾਲ ਗੱਲਬਾਤ ਕੀਤੀ ਜਾਂਦੀ ਹੈ? ਸੰਕੇਤ ਭਾਸ਼ਾ ਵਿੱਚ ਇਸ਼ਾਰਿਆਂ ਨਾਲ ਗੱਲਬਾਤ ਕੀਤੀ ਜਾਂਦੀ ਹੈ। ਰਸੋਈ ਘਰ ਵਿੱਚ ਵਰਤੇ ਜਾਂਦੇ ਸਿਲੰਡਰ 'ਚ ਕਿਹੜੀ ਗੈਸ ਹੁੰਦੀ ਹੈ? ਰਸੋਈ ਘਰ ਵਿੱਚ ਵਰਤੇ ਜਾਂਦੇ ਸਿਲੰਡਰ ਵਿੱਚ LPG ਗੈਸ ਹੁੰਦੀ ਹੈ। ਡੈਸ਼ ਸਾਡੇ ਸਰੀਰ ਦਾ ਤਾਪਮਾਨ ਸਥਿਰ ਰੱਖਣ ਵਿੱਚ ਮਦਦ ਕਰਦਾ ਹੈ। ਪਾਣੀ ਸਾਡੇ ਸਰੀਰ ਦਾ ਤਾਪਮਾਨ ਸਥਿਰ ਰੱਖਣ ਵਿੱਚ ਮਦਦ ਕਰਦਾ ਹੈ। ਆਓ ਬੁੱਝੀਏ। ਬਾਹਰੋਂ ਆਏ ਦੋ ਵਪਾਰੀ ਮਿੱਟੀ ਉਡਾਉਂਦੇ ਬਾਰੋ ਬਾਰੀ। ਬੇਟਾ ਅੱਜ ਦੀ ਬੁਝਾਰਤ ਇੱਕ ਵਾਰ ਫੇਰ ਸੁਣ ਲਓ। ਬਾਹਰੋਂ ਆਏ ਦੋ ਵਪਾਰੀ ਮਿੱਟੀ ਉਡਾਉਂਦੇ ਬਾਰੋ ਬਾਰੀ। ਇਸ ਦਾ ਉੱਤਰ ਤੁਸੀਂ ਬੇਟਾ ਆਪ ਸੋਚੋਗੇ। ਇਸ ਤੋਂ ਬਾਅਦ ਵਰਡਸ ਫਾਰ ਪ੍ਰੈਕਟਿਸ। ਫਸਟ ਵਰਡ ਇਜ਼ walk, WALK, walk. Walk means ਤੁਰਨਾ। Second, wear, WEAR, wear. Wear means पहनना। Next, watch, WATCH, watch. Watch means घड़ी ਜਾਂ ਵੇਖਣਾ। Fourth, wash, WASH, wash. Wash means ਧੋਣਾ। Fifth, weep, WEEP, weep. Weep means ਰੋਣਾ। ਬੇਟਾ ਇਹ ਸੀ ਅੱਜ ਦੀ ਮਾਰਨਿੰਗ ਸਲਾਈਡ। ਤੁਸੀਂ ਸਾਰੇ ਬੱਚੇ ਇਸ ਸਲਾਈਡ ਵਿੱਚੋਂ ਕੁਝ ਨਾ ਕੁਝ ਸਿੱਖੋਗੇ। ਥੈਂਕ ਯੂ।